सत श्री अकाल, नमस्कार ते आदाब। मैं हाँ हरजन कौर मांगड़ ते तुसी देख रहे हो न्यूज़ टीवी। स्वागत है जी सारियां दा। दूजा पक्ष प्रोग्राम की शुरुआत करने लई साडे नाल जुड़ चुके ने जी सीनियर जर्नलिस्ट एडिलेड तो मिंटू बराड़। करदे हां जी उन्हां दा सब तो पहला स्वागत। मिंटू बराड़ जी, बहुत बहुत स्वागत जी तुहाडा। सत श्री अकाल हरजन जी ते सारे इंडोज़ टीवी देखने वाले दर्शकों भी प्यार भरी सत श्री अकाल ते उम्मीद करदे हां जी सारे चढ़दी कला च होणगे जी। साउथ ऑस्ट्रेलिया यानी कि दक्षणी ऑस्ट्रेलिया दे विच पहली वार गुरु नानक साहब जी के प्रकाश पुरब नूं समर्पित सुखमनी साहब का पाठ जी पार्लीमेंट दे विच हो रहा जी, इतिहास रचा गया। बिल्कुल जी, देखो बड़ी चा चढ़िया होया सानू भी, तो थोड़े जे दो घंटे समागम आ जिहड़ा शुरू हो जाना, तो इस दे विच पहली बार ये हो रहा जी। वैसे तो गुरु पुरब पहला भी मनाया जा चुका साउथ ऑस्ट्रेलिया की जी पार्लीमेंट दे विच, पर इस बार गुरु ग्रंथ साहब जी की हजूरी दे विच सारा कुछ हो रहा, यह सब तो बड़ी गल आ। तो काफ़ी कुछ दिक्कतां सीगियां, तो क्योंकि साड़ी सब तो बड़ी जिम्मेवारी असी चाहुंदे आ फला साडा होवे सिखिज़म दी जिहड़ी गल, जदों इह जे अथेंटिक अदारियां ते हुंदी आ तां बहुत जी करदा चंगा लगदा, पर सानू उन्हां सब तो उत्ते साडे गुरु की रहत ते मर्यादा भी जरूरी आ। सो उहदे लई साडे कुछ कु नौजवानां ने रल के, गुरु घरां ने रल के, सारे ने रल मिल के उहदा सजेशन लभिया, तो वधिया तरीके नाल उन्हों जिहड़ा इंप्लीमेंट करने लिए इतों के साडे पॉलिटिशियन आ, जिन्हां चों खास करके रसल वॉटले ते डाना वॉटले जिहड़े कि दोनों एम पी आ जी, तो उन्होंने एक एम एल सी कैंपी आ जी, तो उन्होंने दोनों ने यह जो उपराला बिढ़िया, तो साउथ आस्ट्रेलिया की गौरमेंट ने भी साथ दिता एवं कही है, तो उन्होंने मर्यादा ध्यान च रखते हुए पार्लीमेंट के बड़ा औखा हों किसी कही है भी वह जोड़े उतार के आए, सिर ढक के आए, ज उत्थे उस जगह गुरु ग्रंथ साहब की हजूरी लई जहाँ बनाया जाए, तो वह सारिया चीज़ों की जी मंजूरी दी है सरकार ने जी, मर्यादा का विशेष ध्यान रखा जाऊगा। सो इस करके बहुत चा जी सारा, तो हुण तो थोड़े जी चेर चे होना, तो आप फिर अगले जे बुलेटिन के अपडेट्स भी देवे जी। एडिलेड दे विच कोविड रिस्ट्रिक्शन अजे भी जारी ने जी, की पार्लीमेंट दे विच कुछ लिमिटेड पीपल आ रहे हैं जां फिर सारे नूं सद्दा? बिल्कुल जी, ये बहुत वड्डी दिक्कत सी इस गल की, क्योंकि जिहड़ा एक लिमिटेशन आ जिहड़ी उह तां रहिणी रहिणी आ, तां कोविड तो बिना भी पार्लीमेंट जदों कितें वड्डा अदारा आ जांदा, सरकारी अदारा आ जांदा, उत्थे इक लिमिट तां हुंदी आ, क्योंकि उन्होंने पर मीटर के हिसाब नाल ही सारा अरेंज किया हुंदा। सो इसलिए इत्थे भी 50 बंदियां दा जिहड़ा इनविटेशन आ जी, ते उहदे विच जिहड़े शुरुआत दे विच जिन्हां दे भी उन्हां दे इनविटेशन आए आ वह जा रहे आ। वैसे जे चाहिए तां सारी संगत जाना चाहुंदी सी इस इतिहासिक पलां दे विच, सारा कुछ सारे बंदे शामिल होना चाहुंदे आ, पर कोई ना जी वाहगुरु बनियो जे हाजरी लगी आ, अपने 50 बंदियां दी भी हाजरी लगी आ, सानू उस ते भी माण करना चाहीदा, ते हाजरी हर एक उस पंजाबी दी, हर उस सिख दी आ जिहड़ा जिहड़ा श्री गुरु ग्रंथ साहिब च जां बाबा नानक नूं जिहड़ा च एक विश्वास रखदा, ते उहनां दा चा उहनां दे इस दिहाड़े दा चा मनाउंदा, उहनां सब दे लई इह माण मत्ता टाइम आ, कोई चक्कर नहीं, इस बार 50 बंदे आ ते गांह नूं इह राह खुल गए आ, ते इह राह पता नहीं कित्थों तक जाणगे जी। जी ब्राड साहब, गल करते हैं ऑस्ट्रेलिया ते चीन दी, कोविड तो बाद ऑस्ट्रेलिया ते चीन दे जिहड़े संबंध है काफ़ी विच जिहड़ा खटास आई है, काफ़ी गल्लां बातां हुई ने कोविड तो बाद। हुण ताइवान दा मुद्दा आया जी, चीन ने धमकी दित्ती ऑस्ट्रेलिया नूं कि जेकर ऑस्ट्रेलिया ने अपनी लत अड़ाई तां पूरा ऑस्ट्रेलिया उड़ा देवांगे। देखो जी जिहड़ी इह धमकी आ, वैसे मैं जिन्ना कि मैनूं लभ्या वह ऑफिशियल धमकी तां नहीं कह सकते, एक अनऑफिशियली धमकी कह सकते हैं, क्योंकि वह अहुदे ते मौजूद बंदा नहीं, वह अहुदयां ते रिहा होया बंदा, सरकार वनी ऑफिशियल धमकी नहीं है। पर दूजे पासे है भी चाइना की एक आदत आ जी, चाइना ना थोड़ा जा बोलता घट आ, एक्ट वध करता गा, क्योंकि वह दो चीज़ा हो गई, चाइना एक सुपर पावर बन चुका, इसनूं सानूं मनना पऊगा, इस तो असी मुनकर नहीं हो सकते। तो हुण जिहड़ी मुख लड़ाई है ना वह अमेरिका चाइना की आ, दूजे बंदे तो विच घड़ीसे जा रहे आ, तो घड़ीसे जाते हैं कई बार की होंगे, सानूं आपदियां दोस्तियां नभाउण लई, सानूं आपदा जिहड़ा एक भाईचारा नभाउण लई उह जिहियां गल्लां करनियां पैंदियां, तो यह दुनिया च जग जाहिर हैगा जी भी आस्ट्रेलिया जिहड़ा अमेरिका के पैर च पैर धरदा आया, तो इहदा लई उहने खमियाजा भुगतिया भी आ, पास्ट च भी भुगतिया, तो कुछ आपदियां गलतियां कारण भी भुगतिया। सो उहदा नतीजा असी आ साल जिहड़ा एक्सपोर्ट के मामले दे खास करके चाइना अर्गे खपत जिथे हुंदी आ उस कंट्री तो असी वांझे रहे हैं, तो उहदे नतीजे मेरे वर्गे जिमीदारां ते भी आए आ, उहनां दे जिहड़े अंगूर नहीं चके गए, संतरे नहीं चके गए, क्योंकि आस्ट्रेलिया चों नहीं लागत नहीं सी। ते हुण जे चाइना नाल वड्डा पंगा लैंदा आस्ट्रेलिया, इह गल आस्ट्रेलिया ने अमेरिका मगर लग के गल कही आ भी जे ताइवान दे उत्ते कोई खतरा आउंदा तो असी ताइवान नूं छोटा ना समझो, असी उहदे नाल खड़े आ। थोड़ा जिहा ताइवान बारे दस दईए, ताइवान की उम्र भी आ जिहड़ी ना उह तकरीबन हिंदुस्तान जिन्नी आ, जे कहीए आजाद भारत जिन्नी,
जी आजाद भारत जो 47 चो है तो ताइवान 49 ਦੇ ਵਿੱਚ ਕਿਤੇ ਨਾ ਕਿਤੇ ਉਹਨਾਂ ਨੂੰ ਆਜ਼ਾਦੀ ਮਿਲੀ ਸੀ। ਉਸ ਤੋਂ ਪਹਿਲਾਂ ਜਾਪਾਨ ਚਾਈਨਾ ਦਾ ਆਪਸ ਵਿੱਚ ਚੱਲਦਾ ਹੀ ਰਿਹਾ ਜਿਹੜੇ ਕਬਜ਼ਿਆਂ ਤੇ, ਅੱਜ ਵੀ ਜਿਹੜੇ ਚਾਈਨਾ ਵਾਲੇ ਉਸ ਨੂੰ ਇੱਕ ਚਾਈਨਾ ਦਾ ਹਿੱਸਾ ਹੀ ਮੰਨਦੇ ਆ ਤਾਇਵਾਨ ਨੂੰ, ਜੀ ਭਾਵੇਂ ਜੀ ਆਜ਼ਾਦ ਇੱਕ ਕੰਟਰੀ ਆ। ਪਰ ਦੂਜੇ ਪਾਸੇ ਜਿਹੜੀ ਹੁਣ ਚਾਈਨਾ ਦੀ ਕੋਸ਼ਿਸ਼ ਹੋ ਰਹੀ ਆ ਉਸ ਤਾਇਵਾਨ ਨੂੰ ਆਪਦੇ ਕਬਜ਼ੇ 'ਚ ਲੈਣਾ, ਪਰ ਇਧਰਲੇ ਪਾਸੇ ਤਾਇਵਾਨ ਵਾਲੇ ਜਿਹੜੇ ਉਹਨਾਂ ਕੋਲੇ ਲਿਮਿਟਡ ਸੋਰਸਿਸ ਆ, ਉਹ ਚਾਈਨਾ ਦਾ ਵਿਰੋਧ ਤਾਂ ਕਰ ਨਹੀਂ ਸਕਦੇ, ਉਹ ਜਾਣਗੇ ਯੂਐਨਓ 'ਚ। ਤੇ ਬੜੀ ਹੈਰਾਨੀ ਦੀ ਗੱਲ ਆ, ਯੂਐਨਓ ਦਾ ਤਾਇਵਾਨ ਮੈਂਬਰ ਹੈ ਨਹੀਂ, ਜੀ ਭਾਵੇਂ ਉਹਦੀ ਆਬਾਦੀ ਆਸਟ੍ਰੇਲੀਆ ਜਿੰਨੀ ਆਬਾਦੀ ਆ, ਰਕਬਾ ਬਹੁਤ ਥੋੜਾ ਆਸਟ੍ਰੇਲੀਆ ਨਾਲੋਂ, ਆਬਾਦੀ ਆਸਟ੍ਰੇਲੀਆ ਜਿੰਨੀ ਆ, ਪਰ ਉਹਦੇ ਕੋਲੇ ਉਹ ਯੂਐਨਓ ਦਾ ਮੈਂਬਰ ਨਹੀਂ ਹੈਗਾ। ਇਹ ਜੀ ਚੀਜ਼ਾਂ ਕਿਤੇ ਨਾ ਕਿਤੇ ਆੜੇ ਆਉਂਦੀਆਂ, ਪਰ ਫਿਰ ਵੀ ਅਮਰੀਕਾ ਨੂੰ ਲੱਗਦਾ ਵੀ ਜੇ ਚਾਈਨਾ ਨੇ ਤਾਇਵਾਨ ਤੇ ਕਬਜ਼ਾ ਕਰ ਲਿਆ ਤਾਂ ਉਹ ਅਮਰੀਕਾ ਦੀ ਹੇਠੀ ਆ, ਤੇ ਅਮਰੀਕਾ ਫਿਰ ਹਰ ਇੱਕ ਦੇ ਨਾਲ ਆ ਕੇ ਖੜ ਜਾਂਦਾ। ਉਹ ਨਾਲ ਖੜਨ ਦਾ ਉਹਦਾ ਤਾਂ ਆਪਦਾ ਨਿੱਜੀ ਮਕਸਦ ਹੁੰਦਾ ਵੀ ਆਪਦੀ ਚੌਧਰ ਨੂੰ ਬਰਕਰਾਰ ਰੱਖਣਾ, ਤੇ ਆਸਟ੍ਰੇਲੀਆ ਵਰਗੇ ਮੁਲਕ ਜਾਂ ਹੋਰ ਮੁਲਕ ਆ ਉਹਨਾਂ ਨੂੰ ਅਮਰੀਕਾ ਦੀ ਹਾਂ 'ਚ ਹਾਂ ਮਿਲਾਉਣੀ ਪੈਂਦੀ ਆ ਤੇ ਭੁਗਤਣਾ ਵੀ ਪੈਂਦਾ। ਸੇ ਜੀ ਜੇ ਚਾਈਨਾ ਨੂੰ ਧਮਕੀ, ਚਾਈਨਾ ਤੋਂ ਅਮਰੀਕਾ ਨੂੰ ਆਸਟ੍ਰੇਲੀਆ ਨੂੰ ਧਮਕੀ ਮਿਲੀ ਆ ਤਾਂ ਇੱਥੇ ਮੈਂ ਤੁਹਾਨੂੰ ਦੱਸ ਦਿਆਂ, ਵੈਸੇ ਆਸਟ੍ਰੇਲੀਆ ਭਾਵੇਂ ਅਸੀਂ ਇੱਕ ਸਮੁੰਦਰ ਦੇ ਵਿਚਾਲੇ ਵਸਿਆ ਹੋਇਆ ਮੁਲਕ ਆ, ਪਰ ਜੇ ਕਹੀਏ ਤਾਂ ਤਾਇਵਾਨ ਨਾਲ ਸਾਡੀ ਹੱਦ ਲੱਗਦੀ ਆ। ਉਹ ਕਿਵੇਂ ਲੱਗਦੀ ਆ? ਸਮੁੰਦਰ ਦੇ ਨਾਲ ਹੱਦ ਲੱਗਦੀ ਆ, ਕਿਉਂਕਿ ਸਾਡੇ ਤੇ ਤਾਇਵਾਨ ਦੇ ਸਨ 'ਚ ਗਿਣਤੀ ਦੇ ਛੋਟੇ ਟਾਪੂ ਆਉਂਦੇ ਆ, ਤਾਂ ਉਹ ਅਸੀਂ ਵੀ ਇੱਕ ਪਾਸਾ, ਸਾਡਾ ਜੇ ਡਾਰਵਨ ਵਾਲਾ ਪਾਸਾ ਦੇਖੀਏ ਤਾਂ ਉਹ ਤਾਇਵਾਨ ਦੀ ਮਾਰ ਹੇਠਾ, ਜੇ ਜੀ ਚਾਈਨਾ ਦੀ ਮਾਰ ਹੇਠਾ ਜਾਂ ਅਸੀਂ ਕਹਿ ਲਈਏ, ਤਾਂ ਉਸ ਕਰਕੇ ਸਾਨੂੰ ਇਹਨਾਂ ਪੰਗਿਆਂ 'ਚ ਪੈਣਾ ਨਹੀਂ ਚਾਹੀਦਾ। ਪਹਿਲਾਂ ਵਰਲਡ ਵਾਰਾਂ ਦੇ ਵਿੱਚ ਆਸਟ੍ਰੇਲੀਆ ਨੇ ਭੁਗਤੇ ਆ ਆਪਦੇ ਨਤੀਜੇ, ਇਹ ਨਾ ਹੋਵੇ ਵੀ ਹੁਣ ਅਸੀਂ ਵਰਲਡ ਵਾਰ ਨੂੰ ਤਾਂ ਛੱਡੀਏ, ਹੁਣ ਜਿਹੜਾ ਜ਼ਮਾਨਾ ਨਾ ਉਹ ਤੁਹਾਨੂੰ ਬ੍ਰੋਕ ਕਰਨ ਦਾ ਜ਼ਮਾਨਾ, ਤੁਹਾਨੂੰ ਫਾਈਨੈਂਸ਼ਲੀ ਤੋੜ ਦੇਣਗੇ ਉਹ। ਹੁਣ ਆਸਟ੍ਰੇਲੀਆ ਦੀ ਗਵਰਨਮੈਂਟ ਸਾਨੂੰ ਬਹੁਤ ਲਾਰੇ ਲਾ ਰਹੀ ਹੈ ਜ਼ਿਮੀਦਾਰਾਂ ਨੂੰ ਇਸ ਟਾਈਮ, ਉਹ ਕਹਿ ਰਹੀ ਹੈ ਵੀ ਤੁਸੀਂ ਸਬਰ ਰੱਖੋ, ਤੁਹਾਡੀ ਜਿਹੜੀ ਗ੍ਰੇਪਸ ਆ, ਜਿਹੜੀ ਵਾਈਨ ਬਣਦੀ ਆ ਉਹਨੂੰ ਚੱਕਾਂਗੇ ਅਸੀਂ, ਉਹਨੂੰ ਅਸੀਂ ਇੰਗਲੈਂਡ ਨਾਲ ਸਮਝੌਤਾ ਕਰ ਰਹੇ ਹਾਂ, ਅਸੀਂ ਫਲਾਣੇ ਨਾਲ ਸਮਝੌਤਾ ਕਰ ਰਹੇ ਹਾਂ, ਵੀ ਜੇ ਚਾਈਨਾ ਗਿਆ ਤਾਂ ਕੀ ਹੋ ਗਿਆ, ਅਸੀਂ ਹੋਰ 10 ਰਾਹ ਖੋਲ ਰਹੇ ਹਾਂ। ਪਰ ਇਹ ਜੀ ਸੱਚ ਨਹੀਂ ਹੈਗਾ, ਚਾਈਨਾ ਦੀ ਖਪਤ ਦੇ ਬਰਾਬਰ ਜੇ ਸਾਰਾ ਯੂਰਪ ਵੀ ਖੁੱਲ ਜੇ, ਭਾਵੇਂ ਯੂਰਪ ਦੇ ਵਿੱਚ ਆਪਣੀ ਖੁਦ ਦੀ ਬੜੀ ਫਰਾਂਸ ਦੀ ਵਾਈਨ ਮਸ਼ਹੂਰ ਆ, ਫਿਰ ਵੀ ਇਹ ਖਪਤ ਨਹੀਂ ਹੋਊਗੀ, ਇਵੇਂ ਆਸਟ੍ਰੇਲੀਆ ਦੇ ਹੋਰ ਪ੍ਰੋਡਕਟਾਂ ਦੀ ਵੀ ਗੱਲ ਆਊਗੀ। ਸੋ ਜੀ ਮੈਨੂੰ ਜੀ ਲੱਗਦਾ ਕਿਤੇ ਨਾ ਕਿਤੇ ਮਹਿੰਗੀ ਪਊਗੀ ਇਹ ਗੱਲਾਂ, ਤੀਜੇ ਜਿਹੜੇ ਵਰਲਡ ਵਾਰ ਦਾ ਇਹ ਰਾਹ ਵੀ ਖੋਲਦੀਆਂ ਇਹ ਗੱਲਾਂ, ਤੇ ਇਹਨਾਂ ਨੂੰ ਆਮ ਵੀ ਆਮ ਜਨਤਾ ਲਈ ਵੀ ਇਹ ਮਹਿੰਗੀਆਂ ਪੈਣਗੀਆਂ। ਬੈਸਟ ਆਈਡੀਆ ਤਾਂ ਇਹ ਹੁੰਦਾ ਜੀ, ਕੁਝ ਇੱਕ ਮੁਲਕਾਂ ਨੇ ਜਿਵੇਂ ਧਾਰਨਾ ਧਾਰੀ ਹੋਈ ਆ ਵੀ ਅਸੀਂ ਕਿਸੇ ਤੋਂ ਲੈਣਾ, ਅਸੀਂ ਆਪਦੀ ਸ਼ਾਂਤੀ ਨਾਲ ਸਾਰਿਆਂ ਨਾਲ ਹੀ ਦੋਸਤੀ ਨਾਲ ਨਿਭਣ ਦੀ ਕੋਸ਼ਿਸ਼ ਕਰਦੇ ਆ, ਤੇ ਉਵੇਂ ਚੱਲਣ ਦਾ ਜਿਹੜਾ ਬੈਸਟ ਤਰੀਕਾ ਹੁੰਦਾ, ਖਾਸ ਕਰਕੇ ਆਸਟ੍ਰੇਲੀਆ ਵਰਗੇ ਮੁਲਕ ਨੂੰ ਜਿਹਦੀ ਹੱਦ ਜਿਹੜੀ ਜ਼ਮੀਨੀ ਤੌਰ ਤੇ ਕਿਸੇ ਨਾਲ ਨਹੀਂ ਲੱਗਦੀ। ਜੀ ਜੀ ਬਰਾੜ ਸਾਹਿਬ ਗੱਲਾਂ ਕਰ ਰਹੇ ਕੀਤੀਆਂ ਜਾ ਰਹੀਆਂ ਜੀ, ਸੁਤੰਤਰਤਾ ਦੀ ਗੱਲ ਯਾਦ ਆ ਗਈ ਹੈ। ਭਾਜਪਾ ਦੀ ਚਮਚੀ ਕੰਗਣਾ ਰਣੌਤ ਉਹਨੇ ਕਿਹਾ ਹੈ ਕਿ ਜਿਹੜੀ ਆਜ਼ਾਦੀ ਹੈ 1947 ਦੇ ਵਿੱਚ ਤਾਂ ਭੀਖ ਨਾਲ ਹੀ ਮਿਲੀ ਸੀ, ਕਹਿੰਦੀ ਜਿਹੜੀ ਅਸਲ ਆਜ਼ਾਦੀ ਹੈ 2014 ਚ ਆਈ ਹੈ ਮੋਦੀ ਸਰਕਾਰ ਦੇ ਆਉਣ ਨਾਲ। ਬਿਲਕੁਲ ਜੀ, ਦੇਖੋ ਮੈਂ ਕਈ ਵਾਰ ਦੇਖਿਆ ਵੀ ਇਹ ਜੇ ਬੰਦਿਆਂ ਨੂੰ ਨਾ ਅਸੀਂ ਆਪ ਹੀ ਬਾਲਾ ਚੜਾਤਾ ਜੀ, ਉਹ ਕੀ ਚੀਜ਼ ਆ ਕੰਗਣਾ, ਕੀ ਚੀਜ਼ ਆ, ਕੁਝ ਵੀ ਚੀਜ਼ ਨਹੀਂ ਜੀ। ਉਹ ਇੱਕ ਵਿਗੜੀ ਹੋਈ ਕੁੜੀ ਸੀ, ਘਰੋਂ ਭੱਜ ਕੇ ਉਹ ਫਿਲਮਾਂ 'ਚ ਗਈ, ਉੱਥੇ ਜਾ ਕੇ ਉਹਨੇ ਕੋਸ਼ਿਸ਼ ਕੀਤੀ ਆਪਦਾ ਜਿਵੇਂ ਵੀ ਹੁੰਦਾ ਨਸ਼ੇ, ਆਪ ਸਾਰੀਆਂ ਚੀਜ਼ਾਂ ਦੱਸਦੀ ਆ ਵੀ ਕਿੱਥੋਂ ਕਿੱਥੋਂ ਦੀ ਉਹ ਗੁਜ਼ਰੀ ਆ, ਤੇ ਗੁਜ਼ਰ ਕੇ ਉਹ ਕਿੱਥੇ ਪਹੁੰਚੀ ਆ, ਤੇ ਉਹ ਹੁਣ ਸਾਡੇ ਦੇਸ਼ ਦਾ ਭਵਿੱਖ ਤੈਅ ਕਰਦੇ ਆ, ਉਹ ਸਾਡੇ ਦੇਸ਼ ਬਾਰੇ ਜਿਹੜੇ ਬਿਆਨ ਦਿੰਦੇ ਆ, ਸਾਡੇ ਟਵਿੱਟਰ ਉਸ ਤੇ ਚੱਲਦੇ ਆ, ਸਾਡੇ ਕਾਂ ਫੇਸਬੁੱਕਾਂ ਉਸ ਤੇ ਚੱਲਦੀਆਂ, ਸਾਡੀ ਦੁਨੀਆ ਉਹ ਮੇ ਚੱਲਦੀ ਆ ਵੀ ਕੰਗਣਾ ਨੇ ਕੀ ਕਹਿਤਾ, ਉਹਦੇ ਪਿੱਛੇ ਹਜ਼ਾਰਾਂ ਗਾਣੇ ਬਣਦੇ ਆ, ਉਹਦੇ ਪਿੱਛੇ ਹਜ਼ਾਰਾਂ ਵੀਡੀਓ ਬਣਦੀਆਂ ਜਿਹੜੀਆਂ ਚੀਜ਼ਾਂ ਉਹ ਚਾਹੁੰਦੀ ਆ। ਉਹ ਤਾਂ ਉਹਦੇ ਕੋਲ ਹੈ ਨਹੀਂ ਕੋਈ ਕੁਆਲਿਟੀ, ਉਹਦੇ ਉਹਨੇ ਜਿੰਨੀ ਉਹਦੇ 'ਚ ਕੁਆਲਿਟੀ ਸੀ ਉਹ ਆਪਦਾ ਦਿਖਾ ਚੁੱਕੀ ਆ, ਆਪਦੀਆਂ ਫਿਲਮਾਂ 'ਚ ਦਿਖਾ ਚੁੱਕੀ ਆ, ਹੁਣ ਉਹਦੇ ਕੋਲ ਜਿਹੜਾ ਰੈਸਟ ਆਫ ਦੀ ਲਾਈਫ ਆ ਉਹਨੂੰ ਜਿਉਣ ਲਈ ਉਹਨੂੰ ਕੋਈ ਚੀਜ਼ ਚਾਹੀਦੀ ਆ, ਕਿਉਂਕਿ ਜਿਹੜਾ ਬੰਦੇ ਨੂੰ ਲਾਈਮ ਲਾਈਟ 'ਚ ਜਿਉਣ ਦੀ ਆਦਤ ਪੈ ਜੇ, ਉਸ ਬੰਦੇ ਨੂੰ ਕੁਛ ਨਾ ਕੁਛ ਹੰਗਾਮਾ ਚਾਹੀਦਾ। ਉਸ ਹੰਗਾਮੇ ਤਹਿਤ ਉਹਨੇ ਕੀ ਕੀਤਾ, ਹੁਣ ਮੋਦੀ ਸਰਕਾਰ ਦੇ ਨੇੜੇ ਹੋਈ ਆ, ਤੇ ਮੋਦੀ ਸਰਕਾਰ ਦੇ ਇੱਕ ਕਹਿ ਸਕੀਏ ਜੇ ਭਾਵੇਂ ਇਹ ਖਬਰੀ ਸ਼ਬਦ ਨਹੀਂ ਹੈ, ਪਰ ਫਿਰ ਵੀ ਆਪਾਂ ਇੱਕ ਭੌਂਕੇ ਦਾ ਜਿਹੜਾ ਰੂਪ ਉਹਨੇ ਧਾਰਨ ਕੀਤਾ ਹੋਇਆ, ਤੇ ਉਹ ਵਾਰੀ ਵਾਰੀ ਇਹੋ ਜਿਹੇ ਕੰਟਰੋਵਰਸ਼ੀਅਲ ਬਿਆਨ ਦਿੰਦੀ ਆ, ਤੇ ਸਾਡੇ ਲੋਕ ਵੀ ਆ ਫਿਰ ਉਸ ਬਿਆਨਾਂ ਨੂੰ ਚੱਕਦੇ ਆ, ਉਹਤੇ ਫਿਰ ਸਾਨੂੰ ਬਰਾੜ ਸਾਹਿਬ ਬੜੀ ਹੈਰਾਨੀ ਦੀ ਗੱਲ ਹੈ ਕਿ ਜਦੋਂ ਮੈਂ ਛੋਟੀ ਹੁੰਦੀ ਸੀ ਸ਼ਾਇਦ ਮੇਰੇ ਲਈ ਪਦਮ ਸ਼੍ਰੀ ਅਵਾਰਡ ਜਿਹੜਾ ਹੁੰਦਾ ਸੀ ਨਾ ਉਹ ਬਹੁਤ ਹੀ ਵੱਡੀ ਮਹਾਨਤਾ ਰੱਖਦਾ ਸੀ ਕਿ ਵੱਡੇ ਵੱਡੇ ਦਿੱਗਜ਼ ਨੂੰ ਦਿੱਤਾ ਜਾਂਦਾ, ਵੱਡੀਆਂ ਵੱਡੀਆਂ ਸ਼ਖਸੀਅਤਾਂ ਨੂੰ ਦਿੱਤਾ ਜਾਂਦਾ ਜਿਨ੍ਹਾਂ ਨੇ ਪੁਲਾਗਾ ਪੁੱਟੀਆਂ ਨੇ, ਕੋਈ ਸਮਾਜਿਕ ਕੰਮ ਕੀਤੇ ਨੇ ਜਾਂ ਆਪਣੀ ਜਾਨ ਗਵਾ ਕੇ ਜਾਂ ਅਜਿਹੇ ਕੰਮ ਕੀਤੇ ਨੇ ਵੀ ਜਿਨ੍ਹਾਂ ਨੂੰ ਦੁਨੀਆ ਸਲਾਮ ਕਰਦੀ ਹੈ। ਇਹਨੂੰ ਕਿਸ ਤਰੀਕੇ ਦੇ ਨਾਲ ਇਹ ਪਦਮ ਸ਼੍ਰੀ ਅਵਾਰਡ ਦਿੱਤਾ ਗਿਆ? ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਬਾਲੀਵੁੱਡ ਸਿਤਾਰੇ ਨੇ, ਖਾਸ ਕਰਕੇ ਜੇ ਸੋਨੂ ਸੂਦ ਦੀ ਗੱਲ ਕੀਤੀ ਜਾਵੇ, ਸੋਨੂ ਸੂਦ ਹਰ ਵਾਰ ਸੋਸ਼ਲ ਵਰਕਿੰਗ ਕਰਦੇ ਨੇ ਤੇ ਉਹਨਾਂ ਨੇ ਆਪਣੇ ਕਈ ਅਜਿਹੇ ਘਰ ਨੇ ਆਪਣੇ ਗਿਰਵੀ ਰੱਖੇ ਨੇ ਤਾਂ ਕਿ ਲੋਕਾਂ ਦਾ, ਗਰੀਬਾਂ ਦਾ ਭਲਾ ਕੀਤਾ ਜਾ ਸਕੇ। ਸੋ ਇਹ ਕਿਤੇ ਨਾ ਕਿਤੇ ਸੋਚੀ ਸਮਝੀ ਕਹਿ ਲਓ ਵੀ ਉਹ ਕਹਿੰਦੀ ਭੀਖ 'ਚ ਸਾਨੂੰ ਆਜ਼ਾਦੀ ਮਿਲੀ ਹੈ, ਮੈਨੂੰ ਲੱਗਦਾ ਜੀ ਭੀਖ ਦੇ ਵਿੱਚ ਉਹਨੇ ਇਹ ਪਦਮ ਸ਼੍ਰੀ ਅਵਾਰਡ ਲਿਆ।
ਦੇਖੋ ਜੀ, ਪਦਮ ਸ਼੍ਰੀ ਅਵਾਰਡ ਦਾ ਕੱਦ ਨਹੀਂ ਛੋਟਾ ਸੀ। ਇੱਕ ਸਿਸਟਮੈਟਿਕ ਤਰੀਕੇ ਨਾਲ ਸਾਡੇ ਜਿਹੜੇ ਇੱਕ ਅਵਾਰਡ ਦਿੱਤੇ ਜਾਂਦੇ ਸੀ, ਜਿਨ੍ਹਾਂ 'ਤੇ ਪਦਮ ਸ਼੍ਰੀ ਤੋਂ ਸ਼ੁਰੂ ਹੋ ਕੇ ਪਦਮ ਭੂਸ਼ਣ ਤੋਂ ਲੈ ਕੇ ਅੱਗੇ ਤੱਕ ਉਹ ਜਾਂਦੇ ਸੀਗੇ। ਅਤੇ ਪਰ ਗੱਲ ਇਹ ਆ ਗਈ ਵੀ ਇਹ ਅਵਾਰਡ ਹੁਣ ਚਹੇਤਿਆਂ ਨੂੰ ਮਿਲਣ ਲੱਗ ਗਏ। ਭਾਵੇਂ ਸਰਕਾਰ ਨੇ ਇਹਨਾਂ ਦਾ ਅਵਾਰਡ ਵੱਡਾ ਕਰਨ ਲਈ ਐਤਕੀ ਇੱਕ ਪੱਤਾ ਚੱਲਿਆ, ਤੁਸੀਂ ਹੈਰਾਨ ਹੋਵੋਗੇ, ਉਹ ਪੱਤਾ ਤੁਸੀਂ ਦੇਖਿਆ ਵੀ ਹੋਣਾ, ਉਹਨਾਂ ਨੇ ਆਮ ਬੰਦਿਆਂ 'ਚੋਂ ਲੱਭ ਲੱਭ ਕੇ ਜਿਨ੍ਹਾਂ ਕੋਲ ਚੱਪਲਾਂ ਵੀ ਨਹੀਂ ਪਾਉਣ, ਉਹਨਾਂ ਨੂੰ ਪਦਮ ਸ਼੍ਰੀ ਦਿੱਤੇ। ਦਿੱਤਾ ਜੀ। ਉਹ ਕਾਹਦੇ ਲਈ ਦਿੱਤੇ ਆ? ਕੋਈ ਉਹਦੀ ਕਦਰ ਨਹੀਂ ਕਰੀ, ਉਸ ਲੇਡੀ ਦੀ ਕਦਰ ਨਹੀਂ ਕਰੀ, ਜਾਂ ਉਹਨਾਂ ਲੋਕਾਂ ਦੇ ਕੰਮਾਂ ਦੀ ਕਦਰ ਨਹੀਂ ਹੈ? ਉਹਨਾਂ ਦੇ ਨੂੰ ਬਣਾਉਣ ਦੀ ਕੋਸ਼ਿਸ਼ ਆ, ਵੋਟਾਂ ਦੇ ਵਿੱਚ ਬਦਲਣ ਦੀ ਕੋਸ਼ਿਸ਼ ਆ, ਜਜ਼ਬਾਤੀ ਇਮੋਸ਼ਨਲ ਸਾਨੂੰ ਕਰਨ ਦੀ ਕੋਸ਼ਿਸ਼ ਆ। ਜੀ ਬਹੁਤ ਸਾਰੇ ਇਹੋ ਜਿਹੇ ਲੋਕ ਬੈਠੇ ਆ ਜਿਨ੍ਹਾਂ ਨੇ ਵਾਕਈ ਕੁਝ ਦੇਸ਼ ਲਈ ਕੀਤਾ ਜਾਂ ਕੋਈ ਵੱਡੀ ਚੀਜ਼ ਕੀਤੀ, ਉਹਨਾਂ ਨੂੰ ਪਤਾ ਸੀ ਕਿ ਇਹਨਾਂ ਦੇ ਯਾਦ ਨਹੀਂ ਆਇਆ ਦੇਣਾ। ਸੋ ਇਹ ਇੱਕ ਨਾ ਵਪਾਰ ਬਣ ਕੇ ਰਹਿ ਗਏ ਆ ਇਹਨਾਂ ਚੀਜ਼ਾਂ ਨੇ ਨੂੰ। ਜਦੋਂ ਤੁਸੀਂ ਅਵਾਰਡ ਤਾਂ ਛੱਡੋ, ਜਦੋਂ ਇੱਕ ਦੇਸ਼ ਦਾ ਰਾਸ਼ਟਰਪਤੀ ਇੱਕ ਪ੍ਰਧਾਨ ਮੰਤਰੀ ਨੂੰ ਝੁੱਕ ਕੇ ਸਲਾਮ ਕਰਨ ਲੱਗ ਜੇ ਨਾ, ਉਦੋਂ ਸਾਨੂੰ ਕਦਰਾਂ ਕੀਮਤਾਂ ਦਾ ਪਤਾ ਹੀ ਲੱਗ ਜਾਣਾ ਚਾਹੀਦਾ ਵੀ ਇਹ ਡਿਕਟੇਟਰਸ਼ਿਪ ਆ, ਨਾ ਕਿ ਪ੍ਰਧਾਨ ਮੰਤਰੀ ਆ। ਤੇ ਪ੍ਰਧਾਨ ਮੰਤਰੀ ਅਬਾਨੀ ਅਡਾਨੀ ਦੇ ਸਾਹਮਣੇ ਝੁੱਕ ਕੇ ਸਲਾਮ ਕਰਨ ਲੱਗ ਜਾਵੇ ਤਾਂ ਉੱਥੇ ਦੇਸ਼ ਦਾ ਭਵਿੱਖ ਆਪਾਂ ਦੇਖ ਹੀ ਸਕਦੇ ਹਾਂ ਕਿ ਕਿੰਨਾ ਕੁਝ ਬੋਲਾ। ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਗੱਲ ਕਰਦੇ ਹਾਂ ਜੀ ਕਿਸਾਨਾਂ ਦੇ ਨਾਲ ਜੁੜੀ ਹੋਈ, ਗੱਲ ਕਰਦੇ ਹਾਂ ਲਖੀਮਪੁਰ ਖੇੜੀ ਦੀ ਘਟਨਾ ਜਿਹੜੀ ਕਿ ਅਜੇ ਤੱਕ ਵੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਜੀ। ਲਖੀਮਪੁਰ ਖੇੜੀ ਮਾਮਲੇ ਦੇ ਵਿੱਚ ਯੂਪੀ ਸਰਕਾਰ ਵੱਲੋਂ ਸਾਬਕਾ ਜੱਜ ਦੀ ਜੱਜ ਨੂੰ ਜਾਂਚ ਦੀ ਨਿਗਰਾਨੀ ਲਈ ਸਹਿਮਤੀ ਦੇ ਦਿੱਤੀ ਹੈ ਜੀ। ਤੇ ਨਾਲ ਹੀ ਗੱਲ ਕੀਤੀ ਜਾਵੇ ਤਾਂ ਜ਼ਿਲ੍ਹਾ ਸੈਸ਼ਨ ਜੱਜ ਨੇ ਆਸ਼ੀਸ਼ ਮਿਸ਼ਰਾ ਦੇ ਸਮੇਤ ਤਿੰਨ ਜਿਹੜੇ ਹੋਰ ਮੈਂਬਰ ਸਨ ਉਹਨਾਂ ਨੂੰ ਜ਼ਮਾਨਤ ਜਿਹੜੀ ਹੈਗੀ ਉਹਨਾਂ ਦੀ ਖਾਰਜ ਕਰ ਦਿੱਤੀ ਹੈ ਜੀ। ਦੇਖੋ ਇਹ ਨਾ ਥੋੜ੍ਹਾ ਜਿਹਾ ਲੋਕਾਂ ਦੇ ਅੱਖਾਂ 'ਚ ਪਾਣੀ ਮਾਰਨ ਦੀ ਗੱਲ ਹੁੰਦੀ ਹੈ ਜਾਂ ਠੰਡਾ ਛਿੜਕਣ ਦੀ ਗੱਲ ਹੁੰਦੀ ਹੈ ਵੀ ਇਹਨਾਂ ਨੂੰ ਠੰਡਾ ਕਿਵੇਂ ਰੱਖਿਆ ਜਾਵੇ, ਅਤੇ ਉਹ ਪਾਣੀ ਦੇ ਛਿੱਟੇ ਮਾਰੇ ਗਏ ਆ ਥੋੜ੍ਹੇ ਜਿਹੇ, ਜਿਹਦੇ ਨਾਲ ਕੀ ਆਇਆ ਇੱਕ ਚਰਚਾ ਬਣਾਤੀ ਵੀ ਅਸੀਂ ਤਾਂ ਦੇਖੋ ਜੀ ਜਾਂਚ ਕਮੇਟੀ ਬਹਾਤੀ। ਹੁਣ ਜੇ ਜਾਂਚ ਵਾਲੇ ਤੁਸੀਂ ਸਵੇਰੇ, ਮੈਂ ਦਿਖਾ ਦਿੰਦਾ, ਤੁਸੀਂ ਇਸ ਜੱਜਾਂ ਦੀ ਦਾ ਪਿਛੋਕੜ ਫਰੋਲ ਲਓਗੇ, ਗਾਂਹ ਜਾਂਦੇ ਜਾਂਦੇ ਲਿੰਕ ਮਿਲ ਜਾਣਗੇ, ਅਤੇ ਉਹ ਜਾਂਚ ਵੀ ਕਮੇਟੀ ਇਹਨਾਂ ਦੀ ਚਹੇਤਿਆਂ ਦੀ ਹੋਊਗੀ। ਜਿਹੜੀ ਜ਼ਮਾਨਤ ਰੱਦ ਕਰਨੀ ਆ ਉਹਦੇ ਪਿੱਛੇ ਵੀ ਬੈਨੀਫਿਟ ਇਹਨਾਂ ਲੋਕਾਂ ਦਾ ਹੁੰਦਾ, ਉਹਨਾਂ ਨੂੰ ਪਤਾ ਜੇ ਬਾਹਰ ਹੋਣਗੇ ਤਾਂ ਹੋਪਫੁਲੀ ਉਹਨਾਂ ਦੀ ਜਾਨ ਨੂੰ ਖਤਰਾ ਹੋ ਸਕਦਾ, ਅੰਦਰ ਉਹ ਸੇਫ ਪ੍ਰਾਹੁਣੇ ਵਾਂਗੂ ਬੈਠੇ ਆ, ਤੇ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਸਰਕਾਰ ਉੱਚੀ ਹੋ ਜਾਂਦੀ ਹੈ ਵੀ ਇਹਨਾਂ ਨੂੰ ਜ਼ਮਾਨਤ ਨਹੀਂ ਮਿਲ ਰਹੀ। ਸੋ ਇਹ ਚੀਜ਼ਾਂ ਸਿਰਫ ਇੱਕ ਸਿਆਸੀ ਢਗਵੰਜ ਤੋਂ ਉੱਤੇ, ਹੋਰ ਕੁਛ ਨਹੀਂ ਜੀ। ਗੱਲ ਕਰਦੇ ਜੀ ਨਵਜੋਤ ਸਿੰਘ ਸਿੱਧੂ ਦੀ, ਨਵਜੋਤ ਸਿੰਘ ਸਿੱਧੂ ਉੱਤੇ ਮਾਣਹਾਨੀ ਦਾ ਕੇਸ ਦਰਜ ਕੀਤਾ ਗਿਆ ਹੈ ਜੀ, ਟਵੀਟ ਕੀਤੇ ਸਨ ਉਹਨਾਂ ਨੇ ਨਸ਼ਿਆਂ ਦੇ ਖਿਲਾਫ। ਬਿਲਕੁਲ ਜੀ, ਦੇਖੋ ਇਹ ਤਾਂ ਬਣੀ ਆਈ ਹੈ, ਜਦੋਂ ਕੋਈ ਵੱਧ ਬੋਲਦਾ ਬੰਦਾ ਜਾਂ ਕੋਈ ਵੱਧ ਗੱਲਾਂ ਕਰਦਾ ਕਿਤੇ ਵੀ ਲੈ ਕੇ ਜਾਂਦਾ ਗੱਲ ਨੂੰ, ਤਾਂ ਉਹਦੇ ਉਹਨਾਂ ਨੂੰ ਉਹਨੀਆਂ ਜਵਾਨਾਂ ਵੀ ਤਿਲਕਦੀਆਂ, ਤੇ ਕਈ ਵਾਰੀ ਵੱਡੀ ਛੋਟੀ ਗੱਲ ਵੀ ਹੁੰਦੀ ਹੈ, ਕਈ ਸੰਵਿਧਾਨਕ ਅਹੁਦਿਆਂ ਦੇ ਵਿੱਚ ਰਹਿ ਕੇ ਗੱਲ ਕਰਨੀ ਹੁੰਦੀ ਹੈ, ਉਸ ਇੱਕ ਦਾਇਰਿਆਂ 'ਚ ਰਹਿ ਕੇ ਗੱਲ ਕਰਨੀ ਹੁੰਦੀ ਹੈ, ਉਹ ਤੋਂ ਬਾਹਰ ਹੋ ਜਾਂਦੀ ਹੈ ਤਾਂ ਫਿਰ ਉਹਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਇਹ ਨਾ ਹਰ ਵਰਗ ਦਾ ਆਪੋ ਆਪਣਾ ਜ਼ੋਰ ਹੁੰਦਾ, ਵਕੀਲ ਵਰਗ ਬੈਠਾ ਜਿਹੜਾ ਉਹਨਾਂ ਨੂੰ ਪਤਾ ਵੀ ਜੇ ਅਸੀਂ ਲਾਈਮ ਲਾਈਟ 'ਚ ਵੀ ਆਵਾਂਗੇ ਅਸੀਂ ਸਰਕਾਰ ਦੇ ਚਹੇਤੇ ਵੀ ਬਣ ਜਾਂਗੇ, ਜਿਹੜੇ ਦੂਜੀਆਂ ਪਾਰਟੀਆਂ ਨੂੰ ਬੈਨੀਫਿਟ ਹੋਊ, ਸ਼ਾਇਦ ਉਹ ਹੋ ਸਕਦਾ ਗਾਹ ਨੂੰ ਸਾਨੂੰ ਐਡਵੋਕੇਟ ਜਨਰਲ ਲਾ ਦੇਣ। ਸੋ ਇਹ ਜਿਹੀਆਂ ਗੱਲਾਂ ਲਈ ਇਹ ਕੁਛ ਕੀਤਾ ਜਾਂਦਾ, ਤੇ ਉਹਨਾਂ ਨੇ ਦੋਸ਼ ਇਹ ਲਾਇਆ ਵੀ ਜਦੋਂ ਕੋਈ ਜੱਜਮੈਂਟ ਆਉਣੀ ਹੁੰਦੀ ਆ ਉਦੋਂ ਪਹਿਲਾਂ ਟਵੀਟ ਕਰਕੇ ਉਹ ਹਦਾਇਤ ਦਿੰਦੇ ਆ ਕੋਰਟ ਨੂੰ ਵੀ ਆਹ ਕਰਨਾ ਚਾਹੀਦਾ ਜਾਂ ਆਹ ਨਹੀਂ ਕਰਨਾ ਚਾਹੀਦਾ। ਇਹ ਤਾਂ ਬਹੁਤ ਹਾਸੋਹੀਣੀ ਗੱਲ ਆ, ਇਹ ਤਾਂ ਹੁਣ ਜੇ ਇੱਕ ਹਰ ਬੰਦਾ ਹੀ ਟਵੀਟ ਕਰਦਾ, ਜੇ ਮੈਂ ਆਖਾਂ ਵੀ ਮੈਂ ਤੜਕੇ ਉੱਠ ਕੇ ਟਵੀਟ ਕਰਕੇ ਮੈਂ ਮੋਦੀ ਨੂੰ ਹਦਾਇਤਾਂ ਦਿੰਦਾ ਜਾਂ ਮੈਂ ਸੁਪਰੀਮ ਕੋਰਟ ਨੂੰ ਹਦਾਇਤਾਂ ਦਿੰਦਾ, ਇੱਦਾਂ ਨਹੀਂ ਹੁੰਦਾ ਹੁੰਦਾ ਜੇ ਕੋਈ ਵੀ ਆ। ਇਹ ਤਾਂ ਜੇ ਪ੍ਰਧਾਨ ਮੰਤਰੀ ਵੀ ਟਵੀਟ ਕਰਕੇ ਹਦਾਇਤ ਨਹੀਂ ਦੇ ਸਕਦਾ, ਹਦਾਇਤ ਦੇਊ ਤਾਂ ਅੰਦਰ ਖਾਤੇ ਦੇਊਗਾ, ਬਾਹਰੋਂ ਉਹਨੂੰ ਹਦਾਇਤ ਦੇਣ ਦੀ ਕੀ ਲੋੜ ਆ? ਸੋ ਇਹ ਤਾਂ ਹਾਸੋਹੀਣੀਆਂ ਜੀਆਂ ਗੱਲਾਂ। ਪਰ ਜਿੱਥੇ ਗੱਲ ਆ ਜਾਂਦੀ ਆ ਨਵਜੋਤ ਸਿੱਧੂ ਦੇ ਰੋਲ ਦੀ ਇਸ ਟਾਈਮ, ਦੇਖੋ ਉਹ ਦੋਨੇ ਪੱਖੀ ਆ ਉਹਦੇ, ਇੱਕ ਪੱਖ ਤਾਂ ਇਹ ਆ ਵੀ ਇਲੈਕਸ਼ਨਾਂ ਨੂੰ ਦੇਖਦੇ ਹੋਏ ਕਾਂਗਰਸ ਦੇ ਜਿਹੜੇ ਤੇਵਰ ਬਣੇ ਹੋਏ ਆ ਉਹ 4.5 ਸਾਲ ਨਹੀਂ ਬਣੇ, ਹੁਣ 6 ਸਾਲਾਂ 6 ਮਹੀਨੇ ਲਾਸਟ ਉਹਨਾਂ ਨੇ ਜਿਹੜਾ ਡਰਾਮਾ ਕਰਨਾ ਉਹ ਕਰੀ ਜਾਂਦੇ ਆ। ਪਰ ਦੂਜੇ ਪਾਸੇ ਜਿਹੜਾ ਉਹਨਾਂ ਨੇ ਇੱਕ ਬਹੁਤ ਹੀ ਵਧੀਆ ਇਹਨੂੰ ਚਾਲ ਲਾ ਲਓ ਜਾਂ ਇਹਨੂੰ ਪਲੱਸ ਪੁਆਇੰਟ ਲਾ ਲਓ ਜਾਂ ਇਹ ਲਾ ਲਓ ਵੀ ਇਹ ਸੱਚੀ ਵੀ ਫਾਇਦੇ 'ਚ ਵੀ ਹੋ ਸਕਦਾ, ਇੱਥੇ ਸੱਚ ਵੀ ਹੋ ਸਕਦਾ ਵੀ ਜਿਹੜਾ ਸਿੱਧੂ ਆ ਉਹ ਹਰ ਬੋਲਣ ਗੱਲ ਬੋਲਣ ਤੋਂ ਝਿਜਕ ਨਹੀਂ ਰਿਹਾ, ਉਹ ਚਾਹੇ ਆਪਦੀ ਸਰਕਾਰ ਦੀ ਆ ਚਾਹੇ ਕਿਸੇ ਵੀ ਸਰਕਾਰ ਦੀ, ਉਹ ਬੋਲ ਰਿਹਾ ਤੇ ਕਹਿ ਰਿਹਾ। ਤੇ ਉਹ ਆਪਾਂ ਅਸੀਂ ਅਕਸਰ ਕਹਿੰਦੇ ਹਾਂ, ਅਸੀਂ ਅਕਸਰ ਇੱਕ ਗੱਲ ਕਰਦੇ ਹਾਂ, ਲੋਕ ਕਹਿੰਦੇ ਆ ਵੀ ਜਦੋਂ ਪਿੰਡਾਂ 'ਚ ਆ ਕੇ ਸਾਨੂੰ ਫ੍ਰੀ ਚੀਜ਼ਾਂ ਦੇਣ ਦੀ ਗੱਲ ਕੀਤੀ ਜਾਂਦੀ ਆ ਜਾਂ ਸਾਨੂੰ ਬੈਨੀਫਿਟ ਦੇਣ ਦੀ ਗੱਲ ਕੀਤੀ ਜਾਂਦੀ ਆ, ਉਦੋਂ ਅਸੀਂ ਸਵਾਲ ਕਰੀਏ ਲੀਡਰਾਂ ਨੂੰ, ਠੀਕ ਆ? ਹੁਣ ਜੇ ਇੱਕ ਲੀਡਰ ਇਹ ਗੱਲ ਕਹਿ ਰਿਹਾ ਸਿੱਧੂ ਵੀ ਸਾਡੇ ਕੋਲੇ ਹੈ ਨਹੀਂ ਕੱਖ, ਸਾਨੂੰ ਨਵਾਂ ਪੰਜਾਬ ਸਿਰਜਣਾ ਪਊਗਾ ਤੇ ਆਉਣ ਵਾਲੇ ਪੰਜਾਬ ਸਰਕਾਰ ਵੀ ਆਉਣ ਸਰ ਕੋਈ ਚਮਤਕਾਰ ਨਹੀਂ ਕਰ ਸਕੂਗੀ, ਸਾਨੂੰ ਪਹਿਲਾਂ ਫਾਈਨੈਂਸ਼ਲੀ ਸਟਰੋਂਗ ਹੋਣਾ ਪਊ, ਕਿਵੇਂ ਕਿਵੇਂ ਹੋਣਾ ਪਊ, ਉਹ ਗੱਲਾਂ ਉਹ ਸੁਣਾ ਰਹੇ ਆ ਤੇ ਉਹ ਕਰ ਰਹੇ ਆ। ਤਾਂ ਅਸੀਂ ਸਿਰਫ ਇਸ ਲਈ ਮਾੜਾ ਕਹਿ ਰਹੇ ਹਾਂ ਵੀ ਸਿੱਧੂ ਇਹ ਤਾਂ ਬੇਲੋੜੀਆਂ ਗੱਲਾਂ ਕਰਦਾ, ਬੇਲੋੜਾ ਬੋਲਦਾ, ਸਟੈਂਡ ਨਹੀਂ ਇਹਦਾ, ਇਦਾਂ ਦੀਆਂ ਗੱਲਾਂ ਫਿਰ ਕਰਕੇ ਅਸੀਂ ਉਹਨੀ ਵੀ ਗੱਲ ਨਹੀਂ ਸੁਣਦੇ। ਪਰ ਹੁਣ ਕਰੀਏ ਵੀ ਕੀ, ਅਸੀਂ ਅਸੀਂ ਹੈਗੇ ਆ ਦੁੱਧ ਦੇ ਮੱਚੇ ਹੋਏ, ਤਾਂ ਅਸੀਂ ਲੱਸੀ
ਅਸਲ 'ਚ ਜੇ ਗੱਲ ਕਰੀਏ ਤਾਂ ਗੱਲ ਇਹੀ ਆ ਜਿਹੜੀ ਸਿੱਧੂ ਕਰ ਰਿਹਾ ਹੁਣ ਇਸ ਟਾਈਮ, ਤੇ ਉਹਦੇ ਤੇ ਸ਼ਿਕੰਜਾ ਕਸਣਾ ਚਾਹੀਦਾ ਸਾਨੂੰ। ਸਿੱਧੂ ਨੂੰ ਨੂੜ ਲੈਣਾ ਚਾਹੀਦਾ ਉਸ ਚੀਜ਼ 'ਚ ਵੀ, ਜੇ ਤੂੰ ਸਰਕਾਰਾਂ ਤੋਂ ਵਾਈਟ ਪੇਪਰ ਇਸ਼ੂ ਕਰਾਉਣਾ ਤਾਂ ਤੂੰ ਇੱਕ ਕੰਮ ਹੋਰ ਕਰ ਵੀ, ਜਿਹੜਾ ਚੋਣ ਮੈਨੀਫੈਸਟੋ ਤੁਸੀਂ ਬਣਾ ਕੇ ਦਿਓਗੇ ਨਾ ਇਸ ਵਾਰ, ਉਹ ਚੋਣ ਮੈਨੀਫੈਸਟੋ ਨੂੰ ਰਜਿਸਟਰਡ ਕਰਕੇ ਤੇ ਉਹਨੂੰ ਲੀਗਲ ਡਾਕੂਮੈਂਟ ਤੂੰ ਸ਼ੁਰੂਆਤ ਕਰੋ। ਇਹ ਸ਼ੁਰੂਆਤ ਕਰੋ ਵੀ ਇਹ ਸਾਡਾ ਲੀਗਲ ਡਾਕੂਮੈਂਟ ਆ, ਇਹ ਰਜਿਸਟਰਡ ਆ, ਜਿਹੜੀਆਂ ਮੈਂ ਗੱਲਾਂ ਕਰ ਰਿਹਾ ਮੇਰੀ ਸਰਕਾਰ ਇਹ ਕਰੂਗੀ, ਤੇ ਉਹਦੇ ਲਈ ਵੀ ਟਾਈਮ ਨਿਸ਼ਚਿਤ ਹੋਵੇ। ਉਹ ਇਹ ਨਾ ਹੋਵੇ ਵੀ ਲਾਸਟ 6 ਮਹੀਨਿਆਂ 'ਚ ਕਰੂਗੀ, ਉਹਦੇ 'ਚ ਵੀ ਉਹਨੇ ਪੜਾਅ ਹੋਣ ਵੀ ਪਹਿਲੇ ਸਾਲ 'ਚ ਸਾਡਾ ਆਹ ਟਾਰਗੇਟ, ਉਹ ਦੂਜੇ ਚਾਹ, ਤੀਜੇ ਚਾਹ, ਚੌਥੇ ਚਾਹ। ਹੁਣ ਪੰਜਾਬੀਆਂ ਨੂੰ ਜੋਬ ਦੇਣ ਦੀ ਗੱਲ ਕਰੀ ਜਾਂਦੀ ਆ, 4.5 ਸਾਲ ਤੋਂ ਪਹਿਲਾਂ ਕੈਪਟਨ ਨੇ ਕਿਹਾ ਮੈਂ ਕਰੋੜਾਂ 'ਚ ਜੋਬਾਂ ਦੇਊਂਗਾ, ਫਿਰ ਤਾਂ 4 ਸਾਲ ਨਹੀਂ ਦਿੱਤੀਆਂ, ਹੁਣ ਲਾਸਟ ਮਹੀਨੇ 'ਚ ਫਿਰ ਆ ਗਈ ਗੱਲ ਪੰਜਾਬੀਆਂ ਨੂੰ ਜੋਬਾਂ ਦਿੱਤੀਆਂ ਜਾਣਗੀਆਂ। ਪਹਿਲੀ ਗੱਲ ਤਾਂ ਉਹ ਦੋਸ਼ੀ ਲੱਭਣੇ ਚਾਹੀਦੇ ਆ ਜਿਹੜੇ ਦੋਸ਼ੀਆਂ ਨੇ ਪੰਜਾਬ ਦੇ ਨੌਜਵਾਨਾਂ ਦਾ ਹੱਕ ਖਾ ਕੇ ਪੰਜਾਬ ਦੀਆਂ ਵੱਡੀਆਂ ਜੋਬ ਪੋਸਟਾਂ ਜਾਂ ਪੰਜਾਬ ਦੀਆਂ ਜ਼ਿਆਦਾ ਨੌਕਰੀਆਂ ਦੂਜਿਆਂ ਨੂੰ ਦਿੱਤੀਆਂ। ਉਹ ਕਿਉਂ ਦਿੱਤੀਆਂ, ਕਿਹੜੇ ਵੇਲੇ ਹੋਈ ਇਹ ਬਦਲਾਅ ਕਾਨੂੰਨ 'ਚ, ਕਿਹੜੇ ਵੇਲੇ ਕੀ ਤੋਂ ਪੁੱਛ ਕੇ ਤੇ ਕਿਹਨੇ ਕੀਤਾ, ਇਹਦੀ ਤਹਿ ਤੇ ਜਾਣਾ ਚਾਹੀਦਾ। ਜੇ ਪਰਚੇ ਦਰਜ ਕਰਾਉਣੇ ਆ ਨਾ, ਮੈਂ ਕਹੂੰਗਾ ਸਾਡੇ ਉਹਨਾਂ ਵਕੀਲਾਂ ਨੂੰ ਜਿਹੜੇ ਵਕੀਲਾਂ ਨੇ ਹੁਣ ਸਿੱਧੂ ਦੇ ਇੱਕ ਬਿਆਨ ਦੇ ਉੱਤੇ ਪਰਚਾ ਦਰਜ ਕਰਕੇ 4 ਦਿਨ ਸੁਰੱਖੀਆਂ ਲਈਆਂ, 10 ਦਿਨ ਕੇਸ ਚੱਲੂ, ਉਹ 'ਚੋਂ ਨਿਕਲਣਾ ਕੱਖ ਨਹੀਂ। ਜੇ ਪਰਚੇ ਕਰਨੇ ਤਾਂ ਇਹਨਾਂ ਚੀਜ਼ਾਂ ਤੇ ਕਰੋ ਵੀ ਦੱਸੋ ਭਾਈ ਸਾਹਿਬ ਆਹ ਗੱਲਾਂ ਜਿਹੜੀਆਂ ਹੈਗੀਆਂ ਤੇ ਕਿਹਨੇ ਬਦਲਾਵ ਕਰਿਆ ਸੀ, ਪੰਜਾਬ ਦੇ ਵਿੱਚ ਪੰਜਾਬੀਆਂ ਦਾ ਹੀ ਹੱਕ ਸੀ ਨਾ। ਜੀ ਜੀ ਗੱਲ ਕਰਦੇ ਸੁਖਪਾਲ ਸਿੰਘ ਖਹਿਰਾ ਦੀ, ਟਾਈਮ ਇਜਾਜ਼ਤ ਨਹੀਂ ਦਿੰਦਾ ਜੀ, ਸੋ ਫਟਾਫਟ ਆਪਾਂ ਇਸ ਬਾਰੇ ਵੀ ਮੁੱਦਾ ਵਿਚਾਰ ਲਈਏ ਜੀ। ਸੁਖਪਾਲ ਖਹਿਰਾ ਈਡੀ ਰਿਮਾਂਡ ਦੇ ਦੌਰਾਨ ਜੀ ਭੁੱਖ ਹੜਤਾਲ ਤੇ ਚਲੇ ਗਏ ਨੇ ਤੇ ਨਾਲ ਹੀ ਉਹਨਾਂ ਨੇ ਚੰਡੀਗੜ੍ਹ ਪੁਲਿਸ ਤੇ ਅਣਮਨੁੱਖੀ ਵਤੀਰੇ ਦੀ ਜਿਹੜੀ ਗੱਲ ਕੀਤੀ ਹੈ ਤੇ ਇਸੇ ਗ੍ਰਿਫਤਾਰੀ ਦੇ ਵਾਧੇ ਦੇ ਰਿਮਾਂਡ ਤੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਉਹਨਾਂ ਨੇ ਚੁਣੌਤੀ ਦਿੱਤੀ ਹੈ ਜੀ। ਬਿਲਕੁਲ ਜੀ, ਦੇਖੋ ਉਹਨਾਂ ਨੂੰ ਆਪਣਾ ਹਰ ਹੀਲਾ ਵਰਤਣਾ ਪੈਣਾ। ਸੁਖਪਾਲ ਖਹਿਰਾ ਦੇ ਮਾਮਲੇ ਦੇ ਵਿੱਚ ਵੀ ਕੀ ਹੋ ਜਾਂਦਾ ਨਾ ਜੀ, ਅਸੀਂ ਕਈ ਵਾਰੀ ਕਹਿ ਦਿੰਦੇ ਹਾਂ ਵੀ ਯਾਰ ਐਵੇਂ ਅੜ ਕੇ ਬਹਿ ਗਿਆ ਬੰਦਾ, ਐਵੇਂ ਸਟੈਂਡ ਲੈ ਲਿਆ ਫਲਾਨੇ ਬੰਦੇ ਨੇ, ਇਹਦੀ ਕੀ ਲੋੜ ਸੀ। ਇਹ ਨਾ ਲੰਮੇ ਟਾਈਮ 'ਚ ਕੰਮ ਦਿੰਦੇ ਆ, ਜੇ ਤੁਸੀਂ ਇੱਕ ਸਟੈਂਡ ਤੇ ਖੜੇ ਹੋ, ਇੱਕ ਥਾਂ ਤੇ ਜੰਮੇ ਖੜੇ ਹੋ, ਆਪਦੇ ਅਸੂਲਾਂ ਤੇ, ਤੁਹਾਡੇ ਇੱਕ ਅਸੂਲ ਆ, ਅਸੂਲਾਂ ਤੇ ਖੜੇ ਹੋ, ਤਾਂ ਹੋ ਸਕਦਾ ਅੱਜ ਤੁਹਾਡਾ ਨੁਕਸਾਨ ਕਰ ਰਹੇ ਹੋਣ ਅਸੂਲ, ਪਰ 20 ਸਾਲਾਂ ਨੂੰ 10 ਸਾਲਾਂ ਨੂੰ ਉਹ ਅਸੂਲ ਬੋਲਣਗੇ ਤੇ ਤੁਹਾਡੇ ਅਸੂਲ ਤੁਹਾਨੂੰ ਬਚਾ ਕੇ ਲੈ ਜਾਣਗੇ ਹਰ ਇੱਕ ਚੀਜ਼ 'ਚੋਂ। ਸੋ ਸੁਖਪਾਲ ਖਹਿਰਾ ਦੇ ਮਾਮਲੇ 'ਚ ਮੈਂ ਇਹੀ ਚੀਜ਼ ਮੰਨਦਾ। ਦੇਖੋ ਹਰ ਪਹਿਲੂ ਹੁੰਦੇ ਆ, ਜਿਹੜਾ ਸਿਆਸਤ 'ਚ ਆ ਗਿਆ ਬੰਦਾ ਚੰਗਾ ਨਹੀਂ ਹੋ ਸਕਦਾ। ਸਿਆਸਤ ਦੇ ਵਿੱਚ ਹਾਲੇ ਤਾਈਂ ਤਾਂ ਇਹੀ ਚੀਜ਼ ਹੀ ਆਈ ਆ ਵੀ ਪੈਸਾ ਕਮਾਉਣਾ ਹੈ ਜਾਂ ਨਾ, ਜਾਂ ਸ਼ੋਹਰਤ, ਇਹਨਾਂ ਚੱਕਰਾਂ 'ਚ ਹੀ ਹੁੰਦੇ ਆ। ਪਰ ਫਿਰ ਵੀ ਚੱਲ ਮਾੜਿਆਂ 'ਚੋਂ ਜੇ ਚੰਗਾ ਬੰਦਾ ਗਿਣੀਏ ਜਾਂ ਕਿਸੇ ਬੋਲਣ ਦਾ ਹੌਸਲਾ ਰੱਖਦਾ ਹੋਵੇ ਤਾਂ ਉਹਨਾਂ 'ਚ ਸੁਖਪਾਲ ਖਹਿਰੇ ਦਾ ਨਾਂ ਆਉਂਦਾ ਜੀ। ਇਹਨਾਂ ਨੇ ਕਿਸਾਨਾਂ ਦੀ ਵੀ ਗੱਲ ਕੀਤੀ ਸੀ, ਉਸ ਤੋਂ ਬਾਅਦ ਹੀ ਇਹਨਾਂ ਦੇ ਸਾਰੇ ਰਫੜ ਸ਼ੁਰੂ ਹੋਏ ਸਨ ਤੇ ਇੱਕ ਗੱਲ ਬੜੀ ਹੈਰਾਨੀ ਦੀ ਹੈ ਜੀ ਕਿ ਕੋਈ ਵੀ ਇਹਨਾਂ ਦੇ ਹੱਕ 'ਚ ਨਹੀਂ ਖੜਿਆ। 2-4 ਜਿਹੜੇ ਹੈਗੇ ਨੇ MLA ਤੋਂ ਬਿਨਾਂ, ਜਿਹੜੇ ਬੈਂਸ ਸਾਹਿਬ ਹੈਗੇ ਨੇ ਉਹਨਾਂ ਨੇ ਵੀ ਹਾਮੀ ਭਰੀ ਹੈ ਇਹਨਾਂ ਦੀ, 2-4 ਜਿਹੜੇ ਹੈਗੇ ਨੇ ਹੋਰ, ਪਰ ਹੋਰ ਜਿਹੜੇ ਆਗੂ ਹੈਗੇ ਨੇ ਜਿਨ੍ਹਾਂ ਨੂੰ ਬੋਲਣਾ ਚਾਹੀਦਾ ਸੀ, ਕੋਈ ਵੀ ਇਹਨਾਂ ਦੇ ਮਸਲੇ ਵਿੱਚ ਬੋਲ ਨਹੀਂ ਰਿਹਾ ਜੀ। ਦੇਖੋ ਇਹ ਤਾਂ ਬਹਾਨਾ ਮਿਲ ਜਾਂਦਾ, ਉਹ ਤਾਂ ਮੇਰੇ ਵਰਗਾ ਉਹਦੀ ਕਹਿੰਦਾ ਜੀ ਮਸਲਾ ਕੋਰਟ ਅਧੀਨ ਆ, ਜਿਹੜਾ ਵੀ ਕੋਰਟ ਫੈਸਲਾ ਕਰੂ ਅਸੀਂ ਸਵਾਗਤ ਕਰਾਂਗੇ, ਐਂ ਕਹਿ ਕੇ ਖੜਾ ਛਡਾ ਲੈਂਦੇ ਇਹ। ਪਰ ਉਹੀ ਸਟੈਂਡ ਦੀ ਗੱਲ ਆ ਗਈ ਨਾ ਜੀ, ਜੇ ਖਹਿਰਾ ਸਾਹਿਬ ਨੇ ਵੀ ਆਪਣਾ ਸਟੈਂਡ ਰੱਖਿਆ ਹੁੰਦਾ ਨਾ ਸਮੇਂ ਸਮੇਂ ਸਿਰ ਕਿਸੇ ਵੀ ਚੀਜ਼ ਦੇ ਉੱਤੇ, ਤਾਂ ਮੈਨੂੰ ਨਹੀਂ ਲੱਗਦਾ ਸੀ ਇਹ ਦਿਨ ਆਉਂਦੇ। ਉਹਨਾਂ ਦੀ ਵੀ ਦਿੱਕਤ ਇਹੀ ਆਈ ਵੀ ਕਿਤੇ ਆਮ ਨਾਲ ਖੜੇ ਹੋਏ, ਕਿਤੇ ਉੱਧਰ ਖੜੇ ਹੋਏ, ਅਕਾਲੀਆਂ ਨਾਲ ਬਹੁਤ ਲੜੇ, ਕੈਪਟਨ ਦੇ ਲਈ ਉਹਨਾਂ ਨੇ ਬਹੁਤ ਉਹ ਕੀਤਾ ਤੇ ਬਾਅਦ 'ਚ ਪਤਾ ਹੀ ਨਹੀਂ ਕਿਹੜਾ ਬਟਨ ਨੱਪਿਆ, ਚੁੱਪ ਚਾਪ ਕਰਕੇ ਕੈਪਟਨ ਦੇ ਜਿਹੜੇ ਗੋਡਿਆਂ 'ਚ ਜਾ ਕੇ ਬੈਠ ਜਾਣਾ। ਇਹ ਸਾਰੀਆਂ ਗੱਲਾਂ ਸ਼ੰਕਾ ਦੇ ਘੇਰੇ 'ਚ ਲੈ ਕੇ ਆਉਂਦੀਆਂ ਵੀ ਕਿਤੇ ਨਾ ਕਿਤੇ ਉਹਨਾਂ ਨੂੰ, ਠੀਕ ਆ ਗਲਤੀ ਹੋਈ ਹੋ ਸਕਦੀ ਆ, ਗਲਤੀ ਐਡੀ ਵੱਡੀ ਤਾਂ ਨਹੀਂ ਹੋਈ ਹੋਣੀ ਜਿੰਨੀ ਉਹਨੂੰ ਬਣਾਈ ਜਾ ਰਹੀ ਆ, ਮਾੜੀ ਮੋਟੀ ਗਲਤੀ ਹੋਈ ਹੋਣੀ ਆ, ਉਹਦੀ ਨਬਜ ਉਹਨਾਂ ਦੇ ਹੱਥ 'ਚ ਆ ਗਈ ਹੋਣੀ ਆ, ਤੇ ਉਹ ਨਬਜ ਨੂੰ ਦੱਬ ਕੇ ਖਹਿਰੇ ਨੂੰ ਪਹਿਲਾਂ ਕਾਂਗਰਸ 'ਚ ਲੈ ਕੇ ਆਏ ਤੇ ਹੁਣ ਉਹਦੇ ਨਾਲ ਇਹ ਗੱਲਾਂ ਹੋ ਰਹੀਆਂ। ਤੇ ਪਰ ਇਦੋਂ ਵੱਡੀਆਂ ਗਲਤੀਆਂ ਤਾਂ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਤੇ ਬਾਦਲਾਂ ਨੇ ਥਾਂ ਥਾਂ ਤੇ ਕੀਤੀਆਂ ਹੋਈਆਂ, ਪਰ ਉਹ ਦੋਨਾਂ ਦੇ ਆਪਸ ਮੇ ਰਲਗੱਢ ਆ ਤੇ ਉਹ ਇੱਕ ਦੂਜੇ ਦੇ ਉੱਤੇ ਉਹਨਾਂ ਨੇ ਆਉਣ ਨਹੀਂ ਦਿੱਤੀ। ਇੱਕ ਖਬਰਾਂ 'ਚ ਜ਼ਰੂਰ ਕਹੀ ਗਏ ਇਲੈਕਸ਼ਨਾਂ ਤੋਂ ਪਹਿਲਾਂ ਵੀ ਮੈਂ ਰਾਜੇ ਦੀ ਪਜਾਮੀ 'ਚ ਚੂਹੀਆਂ ਛੱਡੂੰਗਾ, ਤਾਂ ਮੈਂ ਬਾਦਲਾਂ ਨੂੰ ਐਂ ਕਰੂੰਗਾ, ਮੈਂ ਉਹ ਕਰੂੰਗਾ, ਬਸ ਆਹ ਚੀਜ਼ਾਂ ਜ਼ਰੂਰ ਚੱਲੀ ਗਈਆਂ। ਇਸ ਤੋਂ ਵੱਧ ਕੇ ਇਹਨਾਂ ਨੇ ਕੁਛ ਨਹੀਂ ਕੀਤਾ, ਕਿਉਂਕਿ ਅੰਦਰੋਂ ਇੱਕ ਸੀ ਖਹਿਰੇ ਦੇ ਮਾਮਲੇ 'ਚ। ਇਹਨਾਂ ਨੂੰ ਪਤਾ ਵੀ ਹਜੇ ਖਹਿਰੇ ਕੋਲੇ ਪੋਟੈਂਸ਼ੀਅਲ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਖੜਾ ਹੋ ਸਕਦਾ, ਉਹਦਾ ਲੀਡਰ ਬਣ ਸਕਦਾ, ਜੇ ਵਿਰੋਧੀ ਧਿਰ ਦੇ ਮੁਖੀ ਤੱਕ ਤਾਂ ਉਹ ਪਹੁੰਚ ਹੀ ਚੁੱਕੇ ਸੀ। ਤਾਂ ਉਹਨੂੰ ਠੱਪਣ ਲਈ ਉਹ ਨਿੱਕੀ ਜਿਹੀਆਂ ਗਲਤੀਆਂ ਨੂੰ ਪਤੰਗੜ ਬਣਾ ਕੇ, ਵੱਧ ਬਣਾ ਕੇ ਉਹਨਾਂ ਨੂੰ ਦੱਬ ਲੈਣਗੇ। ਪਰ ਇਹਦੇ 'ਚ ਖਹਿਰੇ ਨੂੰ ਵੀ ਆਪਾਂ ਕਲੀਨ ਚਿੱਟ ਨਹੀਂ ਦੇ ਸਕਦੇ, ਉਹਨਾਂ ਨੂੰ ਵੀ ਇੱਕ ਸਟੈਂਡ ਰੱਖਣਾ ਚਾਹੀਦਾ ਸੀ ਸ਼ੁਰੂ ਤੋਂ। ਕਿਤੇ ਨਾ ਕਿਤੇ ਬਾਰ ਬਾਰ ਜਿਹੜੇ ਸਟੈਂਡ ਬਦਲਣੇ ਸੀ, ਉਹਨਾਂ ਲਈ ਲੋਕ ਹੁਣ ਉਹਨਾਂ ਨਾਲ ਖੜਦੇ ਨਜ਼ਰ ਨਹੀਂ ਆ ਰਹੇ। ਜੀ ਜੀ ਬਹੁਤ ਬਹੁਤ ਸ਼ੁਕਰੀਆ ਮਿੰਟੂ ਬਰਾੜ ਜੀ ਇਸ ਸਾਰੀ ਜਾਣਕਾਰੀ ਦੇ ਲਈ, ਮਿਲਦੇ ਹਾਂ ਜੀ ਅਗਲੇ ਹਫਤੇ, ਧੰਨਵਾਦ ਤੁਹਾਡਾ। ਸਤਿ ਸ਼੍ਰੀ ਅਕਾਲ ਜੀ। ਸੋ ਦਰਸ਼ਕੋ ਸਮਾਂ ਹੋ ਚੱਲਿਆ ਤੁਹਾਡੇ ਤੋਂ ਵੀ ਇਜਾਜ਼ਤ ਲੈਣ ਦਾ, ਨਵੇਂ ਤੇ ਤਾਜ਼ਾ ਖਬਰਾਂ ਲਈ ਦੇਖਦੇ ਰਹੋ ਇੰਡਸਟਰੀ ਆਸਟ੍ਰੇਲੀਆ। ਧੰਨਵਾਦ।